कुंडा ना खोली मेरे साले जे कुंडा ना खोली हजे तेरे साल दा चीको चीक होया पै कम नहीं कि गट्टा निकलू पशु का हाय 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 की हो रहा नहीं तड़के तेन अज मैं तू कड़ा सार लैना तड़के दिया टट्टिया लगियां भी बारी जाए टट्टी टट्टिया लगन गी रात हल्के हो वो चिबड़ा ही चटनी खाएगी कौलिया भर भर के है तेन नहीं पता भी गर्म होंगे ने चिबड़ा सालकनी की बौली जात कर मैनू टट्टिया की गोली लिया दे खाखी मेरे तो नहीं जा हों यार हर फूल डॉक्टर आप खड़ी है दुकान तू आप जाया है सारा दिन हल हल करती फिरी जानी है दुकान तक जाती तेन जान निकलती है जाया मैं तो तुरया नहीं जाता मैं तो नहीं जाया मैं आया नहीं है अजे तक ओ ना आपे तो रात भौंकदा सी भी आथने आ जाएंगे हूँ गए ने खबरसार लैके मुन गए मेरे साले ग्यारह बज गए है कोई खेती खुती का देखना नहीं गा पशुओं का देखना नहीं कोई मेरे कल में गल पाया सारा कुछ वे आ जाएंगे तू तो उई दिन रात कर मैनू टेलीफोन ला के दे मैं पुछदा मेरे सालकड़ी नू आया कि नहीं आया तक जो दिन स्यापा खड़ा करता मेरी जान नू ते ला ला आपे जाके हाय आ की हो गया हुण फिर गड़ू गड़ू ढिड च होई जांदी आ हाय इत्थे घर पा ला जो दी खान सूरी खाने तो हटती नहीं हैगी गड़ूंग गड़ूंग हुई जाता है समान देखा आपका जाके चलिया के चलिया नहीं ये साल कहीं अग खड़ गई यार है ऐतकी मिल रहा भरूगी ढोली वधिया सौंफ सूंफ पा के अंगूर अंगार पा के बेहड़े बूढ़े पा के दवाई तैयार हो दवाई क्या मेरा सालकना प्रौना रोज कह दिया करे अगे प्या दो घट कर हम जिनी मर्जी पी कर मेरे सालकने ठेके जे सारी पटाने वाले हो रहे हैं चौदह गंद मंद पे जाने चप्पल घोल घोल के आ देख बूटी तैयार हो जाती है ਲੈ ਵੀ ਬਾਬਾ ਜੈ ਹੋ ਤੇਰੀ ਮਿਰਗਪੁਰੀ ਦੀ ਜੇ ਐਤਕੀ ਦਾਰੂ ਵਧੀਆ ਨਿਕਲ ਗਈ ਨਾ ਮੈਂ ਤਾਂ ਪਹਿਲੇ ਤੋੜਦੀ ਬਾਬਾ ਤੇਰੇ ਚੜ੍ਹਾ ਕੇ ਜਾਊਂ ਤੜਕੇ ਨਾਲੇ ਦਾਰੂ ਵੀ ਐਤਕੀ ਤਾਂ ਔਲੇ ਵਿਹੜੇ ਵਾਲੀ ਪਾਈ ਹੋਈ ਆ ਮੇਰੀ ਅੰਗੂਰ ਐਨਾ ਜੜੀ ਬੂਟੀ ਇਹਨੇ ਸਫੇਦ ਮੂਸਲੀ ਇਹ ਸਾਰਾ ਸਾਲ ਨਜ਼ਾਰੇ ਲਊਂਗਾ ਮੈਂ ਡੰਗਰਾਂ ਵਾਲੇ ਚੁੱਕਦਾ ਧੂੰਆਂ ਜਿਹਾ ਨਿਕਲ ਹੀ ਜਾਂਦਾ ਕਿਤੇ ਨੀਰਾਂ ਨੂਰਾਂ ਤਾਂ ਨਹੀਂ ਮੱਚ ਗਿਆ वे बेड़ी बैठी आलिया वे की करदा कोल मिस्त्री लगे हुए ने वे किसी ने थाने इतलाह देती वे तेरे चित्तर कुटणगे इन दे खसम दी होर कोई इतलाह देवे ना दिले वे तू जरूर दे के आवेगी वे लंबड़ फड़िया हजे तक नहीं छुट्टिया जमानता नहीं होईया सारी जमीन बिक गई वे शर्म कर चौरिया क्यों उच्ची बोली जानी है क्यों उच्ची बोली जानी है किसी ने की पता लगूगा कि अंदर कोई बंदा की करदा है पता क्यों नहीं लगूगा गुसलखाने तक मुस्क आउंदा इहदा मूत दा किधर नहीं मुस्क आउंदा अंदर बढ़ जा ना पी मूतवे ना पी चार महीने होर कट जाएगा तेन पंजा बार क्या वे नाम शब्द ले ला मेरे सारे लाने ने नाम शब्द लिया प्रेमिया दे डुब के मरने शर्म कर ला मेरी भैन गड़ावा तेरे खानदान दी तेरे नाम शब्द देने दिन खासम सारे पीने लुक लुक के आ तेरा भाई आना कहना जीजा दवाई पिया दे जीजा मारी जी बूटी पिया दे भैन दी खासम दे साले पर जा था आप भी मरेगा सानू भी मरवाएगा भाग जा ਨੋਹਾਂ ਜਵਾਈਆਂ ਵਾਲਾ ਹੋ ਗਿਆ ਡੁੱਬ ਕੇ ਮਰਨੇ ਨੂੰ ਸ਼ਰਮ ਨਹੀਂ ਆਉਂਦੀ ਦਾਰੂਆਂ ਕੱਢਦਾ ਭੈਣ ਦੇ ਖਸਮ ਦੀ ਹੌਲੀ ਬੋਲਤਾ ਹੌਲੀ ਕੰਧਾਂ ਨੀਵੀਆਂ ਨੇ ਹੈ ਕਿਉਂ ਲੋਕਾਂ ਨੂੰ ਪਤਾ ਲਵਾਵੇਂਗੀ ਵਗ ਜਾ ਮਰ ਜਾ ਅੰਦਰ ਲੋਕਾਂ ਨੂੰ ਪਤਾ ਲੱਗੂਗਾ ਹੀ ਇਹਨੂੰ ਪਹਿਲਾਂ ਤਾਂ ਭੰਨਾ ਮੈਂ ਤੇਰੀ ਭੈਣ ਨੂੰ ਗਰਾਮਾ ਤੇਰੀ ਨੂੰ ਲਾ ਹੱਥ ਤੇਰੇ ਨੂੰ ਮੈਂ ਕਹੀਏ ਨਾ ਕਾਣੂ ਕਾਣੂ ਸਾਰੀ ਸਿਰੇ ਸਿਰ ਚੜੀ ਜਾਂਦੀ ਹੈ ਭੈਣ ਦੇ ਯਾਰ ਦੀ ਮਸਾਂ ਮੈਂ ਦਾਰੂ ਪਾਈ ਹੈ
ਕੁੜੀ ਚੋਦੀ ਹੋਰੇ ਗੱਲਾਂ ਕਰੀ ਜਾਊਗੀ ਵੀ ਦੱਸ ਬੰਦਾ ਗੋਲੀਆਂ ਵਾਲੀ ਦਾਰੂ ਕਿਵੇਂ ਪੀ ਲੂਗਾ ਦੀਆਂ ਪੱਠੀਆਂ ਲਾ ਕੇ ਘਰੇ ਬਹਿ ਜਾਂਦਾ ਘਰੇ ਕਿਹਦਾ ਭਲਾ ਹੋਊਗਾ ਆਪੇ ਪੁੱਠੀਆਂ ਪੈਣਗੀਆਂ ਜਦ ਘਰੇ ਦਾਰੂ ਦੀਆਂ ਪੱਠੀਆਂ ਲਾਉਂਦਾ ਚੌਰਾ ਨੀ ਇਹਨੇ ਤਾਂ ਬਾਲਾ ਤਪਾ ਰੱਖਿਆ ਕਿੱਥੇ ਲਿਖੋ ਉੱਥੇ ਬੋਤਲਾਂ ਜਿਹੀਆਂ ਪਈ ਤੇ ਕੰਚ ਦੀਆਂ ਕਿੱਧਰ ਗਈਆਂ ਨੀ ਵੀ ਉਹ ਤਾਂ ਮੈਂ ਕਬਾੜੀਆਂ ਨੂੰ ਵੇਚਤੀਆਂ ਸੀ ਕਬਾੜੀਆਂ ਨੂੰ ਗਾਹਾਂ ਕਈ ਲੱਖ ਦਿੰਦੀਆਂ ਉਹ ਬੋਤਲਾਂ ਹੈ ਮੈਂ ਦਾਰੂ ਪਹਿਲੇ ਵਾਸਤੇ ਰੱਖੀਆਂ ਦੀਆਂ ਉਰੇ ਮੇਰੇ ਸਾਲਕਣੀ ਦੀ ਜਿੰਨਾ ਘਰੋਂ ਸਮਾਨ ਆ ਸਾਰਾ ਕਬਾੜੀਆਂ ਨੂੰ ਚੁਕਾਈ ਜਾਊਗੀ ਭੌਂਕੀ ਜਾ ਹੁਣ ਮਾੜਾ ਮੋਟਾ ਫੋਨ ਕਰ ਲੈ ਪੁੱਛ ਲੈ ਆਊਗਾ ਕਿ ਆਉਂਦਾ ਨੀ ਹੈ ਖਬਰ ਲਿਆਊਗਾ ਕਿ ਜਦੋਂ ਆਉਣਾ ਹੋਊਗਾ ਆਜੂਗਾ ਮੈਨੂੰ ਦੇ ਟੈਲੀਫੋਨ ਲਾ ਕੇ ਮੈਂ ਪੁੱਛਦਾ ਜੇ ਤੂੰ ਨਹੀਂ ਪੁੱਛਦੀ ਮੈਂ ਤੂੰ ਨਾ ਮੈਨੂੰ ਆਰਾਮ ਕਰਨ ਦੇ ਘੜੀ ਪਰ ਦਵਾਈ ਤਾਂ ਕੀ ਲਿਆ ਕੇ ਦੇਣੀ ਹੈ ਲੈ ਫੜਾ ਫੋਨ ਦੇ ਲਾ ਕੇ ਫੋਨ ਹਾਏ ਵੇ ਚੋ ਦੇ ਜਮੀ ਸੰਗ ਸ਼ਰਮ ਤਾਰ ਕੀ ਹੈ ਹੈ ਪਾਣੀ ਰੱਖਿਆ ਬਾਲਾ ਮੈਨੂੰ ਵੀ ਮਾੜਾ ਮੋਟਾ ਆ ਜਾ ਮੈਂ ਖੇਤ ਖੂਦ ਦੇਖ ਲਾ ਉਹ ਸਪਰੇਅ ਕਰਨ ਲੱਗ ਪਿਆ ਸਾਰਾ ਵੇਦ ਪੈ ਗਿਆ ਉੱਥੇ ਨੂੰ ਬੇ ਪੌਂਕੀ ਨਾ ਜਾ ਫੋਨ ਲੱਗ ਗਿਆ ਫੋਨ ਲੱਗ ਗਿਆ ਨਾਲੇ ਹੋਰ ਬੇ ਆ ਗੱਲ ਕਰ ਆਪਣੇ ਪਿਓ ਨਾਲ ਹੋ ਗਿਆ ਇਹਦਾ ਸਿਰ ਹੈਲੋ ਹਾਂ ਬਾਪੇ ਉਹ ਤੂੰ ਆਉਣਾ ਕਿ ਨਹੀਂ ਉਹ ਮੁੰਡਿਆ ਆਉਣਿਆ ਬਾਪੇ ਬਸ ਮੇਰੇ ਤੇ ਟੱਪਿਆ ਯਾਰ ਭੈਣ ਦੇ ਖਸਮੋ ਦੇ ਟਾਈਮ ਤਾਂ ਦੇਖ ਲਓ 12 ਵੱਜ ਗਏ ਹੈ ਕੋਈ ਕੱਖਾ ਕੰਡਾ ਨਾ ਕਰ ਲਈ ਮਾੜਾ ਮੋਟਾ ਆ ਕੇ ਉਹ ਕਹਿੰਦੇ ਸਪਰੇਅ ਕਰ ਲਈ ਪਿਆ ਖੇਤ ਉਹ ਕਰਵਾ ਲਾ ਕੇ ਹੱਥ ਉਹ ਪ੍ਰੀਤ ਕੰਮ ਜਾ ਕਰਨ ਲੱਗ ਗਈ ਉੱਥੇ ਮਾੜਾ ਜਿਹਾ ਸਫਾਈ ਜੀ ਆ ਗਈ ਬਸ ਨੌਕਰ ਰਲ ਜਾ ਨਾ ਭੈਣ ਦਾ ਖਸਮਾ ਘਰ ਦਾ ਕੰਮ ਨਾ ਦੇਖੀ ਕੋਈ ਚੋਦਾ ਮਾਊ ਜਾ ਆ ਗਏ ਨਾਲੇ ਹੋਰ ਤੜਕੇ ਦਾ ਮੈਂ ਕਹਿੰਦੀ ਸੀ ਵਾਪਸ ਨਹੀਂ ਆ ਜੂੰਗਾ ਮਾੜਾ ਮੋਟਾ ਸਮਝਾ ਦਿਆ ਕਰ ਭੈਣ ਦੇ ਖਸਮ ਦੇ ਸੁਨੇਹਾ ਬਾਗ ਜਾ ਖੇਤ ਖੂਤ ਜਮੀਨ ਜਾ ਖੜਦਾ ਚੱਜ ਨਾ ਭੌਂਕੀ ਮੁੰਡਾ ਸਹੁਰਿਆਂ ਚ ਚੌ ਬੰਦਿਆਂ ਚ ਬੈਠਾ ਹੋ ਬੰਦਿਆਂ ਚ ਬੈਠਾ ਹੋ ਨਾਲੇ ਹੋਰ ਭੈਣ ਦੇ ਖਾਦਾ ਸਾਰੀ ਮੇਰੇ ਹਰ ਕਬੀਲਦਾਰੀ ਪਾਰਖੀ ਹੈ ਮੈਂ ਤਾਂ ਇੰਜ ਹੀ ਕਰਦਾ ਮੈਸਾਂ ਨੂੰ ਮਾਰ ਕੇ ਡੰਡਾ ਬਾਹਰੇ ਕੱਢਦਾ ਮੈਂ ਮੈਂ ਕਰ ਖਾਖੀ ਗੋਲੀ ਲਿਆ ਦੇ ਮੈਨੂੰ ਮੇਰੇ ਤਾਂ ਢਿੱਡ 'ਚ ਫੇਰ ਗੜੂੰ ਗੜੂੰ ਹੋ ਰਹੀ ਆ ਹੂ ਮੈਂ ਮਰ ਗਈ ਬਿਚੌਰਿਆ ਕੌਣ ਆ ਗਿਆ ਭੈਣ ਦਾ ਖਸ ਕੁੰਡਾ ਨਾ ਖੋਲੀ ਭੈਣ ਦੇ ਖਸ ਹੁੰਦੀ ਮਾੜੀ ਜੀ ਬਿੜਕ ਲੈ ਲਈ ਮੈਂ ਇੰਨੇ ਸਮਾਨ ਲੁਕੋਦਾ ਲੁਕੋਦਾ ਸਮਾਨ ਆਹ ਵਿੱਚ ਸੜਕ ਟਾਏਗਾ ਤੇ ਸਾਡੇ ਵੀ ਟੱਬ ਕੇ ਮਰਨਾ ਕੁੰਡਾ ਨਾ ਖੋਲੀ ਮੇਰੇ ਸਾਲੇ ਕੁੰਡਾ ਨਾ ਖੋਲੀ ਹਜੇ ਮੰਜਾ ਜਾ ਕਿਵੇਂ ਟੇਢਾ ਕਰ ਰੱਖਿਆ ਇਹ ਤਾਂ ਮੈਂ ਇੱਜੀ ਸੁਣਦੇ ਲੈਣੇ ਦਾਰਾ ਮੈਂ ਤਾਂ ਕਿਹੜੀ ਸੁਣਦੀ ਆ ਚੜਾ ਤਾਂ ਪੱਠੀ ਰੱਖੀ ਹੈ ਕੱਢੀ ਕੋਈ ਬੋਤਲ ਬਦਲ ਕੇ ਨਾ ਕਿਹੜੀ ਬੋਤਲ ਕੱਢੀ ਆ ਮੇਰਾ ਸਾਲਾ ਮੇਰੇ ਦਾ ਤਰਾਹ ਕੱਢਤਾ ਤੀ ਯਾਰ ਹੈ ਮੁੰਡਾ ਲੱਗ ਮਗਰੇ ਪੁਲਿਸ ਪਲਸ ਵਾਲੇ ਆ ਗਏ ਭੈਣ ਦਾ ਮੈਂ ਤੜਕੇ ਦਾ ਖਪਾ ਖੂਨ ਲਾਉਣ ਲੱਗ ਰਿਹਾ ਸਾਰੇ ਲਾਹਣ ਦੀ ਭੈਣ ਕੱਢਤੀ ਦਿੱਤਾ ਯਾਰ ਚੱਲ ਕਿਵੇਂ ਆਦੀ ਤੂੰ ਪਤਾ ਲੱਗਿਆ ਕੋਈ ਮੱਝ ਪਕਾਊ ਆਪਣੇ ਹਾਂ ਹੈਗੀ ਹੈ ਦਿਖਾਓ ਤਾਂ ਫਿਰ ਕਿਹੜੀ ਹੈ ਭਲਾ ਤੈਂ ਲੈਣੀ ਹੈ ਸਾਰੇ ਸਮਾਨ ਦੀ ਭੈਣ ਕੱਢਤੀ ਲਛਮਣਾ ਕਰ ਮਾੜਾ ਮੋਟਾ ਟਾਈਮ ਸਮੈਂ ਦੇਖ ਕੇ ਆ ਜਾ ਕਰ ਯਾਰ ਤੈਂ ਲੈਣੀ ਆ ਮੈਸ ਹੋਰ ਜਵਾਕ ਦੁੱਧ ਬੰਨੀਓ ਤਰਸਦੇ ਨੇ ਮੈਸ ਤਾਂ ਲੈਣੀ ਪੈਣੀ ਹੈ ਆ ਹੈ ਭਾਈ ਕਿਵੇਂ ਸੂਏ ਆ ਇਹ ਤੀਜੇ ਸੂਏ ਹੈ ਲਾਣੇਦਾਰਾ ਲੇਵਾ ਲੂਗਾ ਤਾਂ ਵਧੀਆ ਤੇਰੀ ਮੱਝ ਦਾ ਪਰ ਇੱਕ ਥਣਜਾ ਵਿੰਗਾ ਲੱਗਦਾ ਯਾਰ ਕਾਹਨੂੰ ਐਂ ਕੱਟਰੋ ਕਈ ਵਾਰ ਵੱਧ ਘੱਟ ਚੁੰਘ ਜਾਂਦਾ ਅੱਛਾ ਉਹਦੇ ਕਰਕੇ ਹੋ ਜਾਂਦਾ ਹੋਰ ਸਾਨੂੰ ਆਇਆ ਯਾਰ ਸਾਡੇ ਡੰਗਰ ਪਸ਼ੂ ਹੋ ਗਏ ਜ਼ਿਆਦੇ ਹੁਣ ਮਗਰ ਨਹੀਂ ਮਗਰ ਦੋ ਕੱਟੀਆਂ ਜੇ ਹੋਰ ਤਿਆਰ ਹੋ ਗਈਆਂ ਹੈਂ ਜਵਾਕ ਜਾ ਮੇਰਾ ਸਾਲਾ ਕੁਛ ਕਰਦਾ ਨਹੀਂ ਮੈਨੂੰ ਭਾਈ ਇਕੱਲਾ ਔਖਾ ਹੈ
ਭੈਂਸ ਰੱਖ ਲਾਂਗੇ ਦੁੱਧ ਜੋਗੀ, ਦੂਜੀ ਵੇਚ ਦਾਂਗੇ। ਅੱਛਾ ਚੱਲ ਮੰਗਦੇ ਮੁੰਗਦੇ ਕਿਉਂ ਇਹਦਾ? ਆਇਆ ਉੱਥੇ ਬਹਿ ਕੇ ਕਰਦੇ ਹਾਂ ਗੱਲ। ਮੈਂ ਰਵੇ ਦੀ ਹੈ ਨਾ, ਮੈਂ ਤਾਂ ਤੇਰੀ ਵਧੀਆ ਹੈਗੀ, ਮੈਂ ਤਾਂ ਦੇਖ ਵਧੀਆ ਬੂਰੀ ਮੈਂ ਹੈ, ਵਧੀਆ ਦਿੰਦੇ ਦੁੱਧ ਦਾ ਦੇਣਾ। ਉਹ ਤਾਂ ਦੇਖ ਲਈ ਵੀ ਰਵੇ ਦੀ ਹੈ, ਦੇਖਣ ਦੀ ਲੱਗਦੀ ਹੈ। ਬਸ ਸੇਵਾ ਕਰਿਓ ਕਮੀ ਰਹਿ ਗਈ ਮਾੜੀ ਜੀ, ਸੇਵਾ 'ਚ ਪ੍ਰੋਬਲਮ ਆ ਗਈ। ਕੋਈ ਨਾ, ਸੇਵਾ ਸੁਭਾਅ ਵਾਲੇ ਤਾਂ ਸਾਡੇ ਵਾਲੇ ਜਵਾਕ ਜੇ ਤਾਂ ਵੱਟ ਕੱਢ ਦੇਣਗੇ। ਹਾਂ ਹੋਰ ਸੁਣਾ ਫਿਰ? ਬਹੁਤ ਵਧੀਆ, ਬਸ ਵਧੀਆ, ਤੂੰ ਆਪਦਾ ਸੁਣਾ? ਵਧੀਆ ਵਧੀਆ। ਮੈਂ ਤਾਂ ਤੇਰੀ ਹੈਗੀ ਰਵੇ ਦੀ ਹੈ, ਪਰ ਐਂ ਦੱਸ ਵੀ ਇਹਦਾ ਮੰਗਦੇ ਮੰਗਦੇ ਕੀ ਹੋ ਤੁਸੀਂ? 50,000 ਦੀ ਆਪਾਂ ਛੱਡਾਂਗੇ ਲਛਮਣਾ, ਫਿਰ ਦੇਵਾਂ ਸਾਈ? ਨਹੀਂ ਸਾਈ ਤਾਂ ਦੇਖ ਭਾਈ ਜਵਾ ਕੇ ਫੜਨਗੇ, ਹੈਂ ਜਾਂ ਭਾਈ ਮੇਰੇ ਘਰ ਵਾਲੀ ਫੜ ਦਿੰਦੀ ਸਾਈ ਸੂਈ ਤਾਂ। ਅੱਛਾ ਹਾਂ, ਮੈਂ ਤਾਂ ਤੈਨੂੰ ਰੇਟ 'ਚ ਦੱਸਤਾ ਵੀ ਭਾਈ 50,000 ਦੀ ਆਪਾਂ ਦੇਵਾਂਗੇ। ਫਿਰ ਕਰੀਏ ਗੱਲ, ਆ ਚੱਲੀਏ ਫਿਰ, ਚੱਲ ਮੇਰੇ ਨਾਲ। ਤੂੰ ਕਰ ਲਾ ਭਾਈ, ਮੇਰੇ ਤਾਂ ਘੱਟ ਜੀ ਬਣ ਗਏ ਇਹਦੇ ਨਾਲ। ਯਾਰ ਆ ਜਾ, ਨਾ ਨਾ ਮੈਂ ਤਾਂ ਬਹੁਤ ਘੱਟ ਬੁਲਾਉਣਾ ਇਹਨੂੰ, ਲੱਗ ਜਾ। ਇਹ ਮੇਰੇ ਲਵੇ ਤੁਰਿਆ ਆਉਂਦਾ। ਆ ਲੈ ਭਾਈ ਬੀਬਾ, 1, 2, 3, 4, 5 10,000 ਰੁਪਈਆ ਭਾਈ। ਬਹਿ ਜਾ ਭਾਈ, ਇਹ ਕਾਹਦੀ ਸਾਈ? ਇਹ ਭਾਈ ਝੋਟੀ ਖਰੀਦੀ ਆ ਤੁਹਾਡੀ। ਝੋਟੀ ਕਿੰਨੇ ਦੀ? 40,000 ਦੀ। 40 ਦੀ? ਨਾ ਭਾਈ, ਮੇਰੀ ਰਵੇ ਦੀ ਝੋਟੀ ਮੇਰੇ ਪੇਕਿਆਂ ਨੇ ਦਿੱਤੀ ਸੀ, ਮੈਂ ਤੇ ਮੇਰੇ ਪੁੱਤ ਨੇ ਮਸਾਂ ਪਾਲੀ ਆ। 40 ਦੀ ਨਹੀਂ, ਮੈਂ ਤਾਂ ਘੱਟੋ ਘੱਟ 70 ਦੀ ਵੇਚੂਗੀ, ਨਾਲੇ ਇਹ ਸਾਲਾ ਲੱਗਦਾ ਵੇਚਣ ਦਾ ਝੋਟੀ 40,000 ਦੀ। ਉਹ ਭਾਈ ਉਹਨੇ ਗੱਲ ਕੀਤੀ ਆ 40,000 ਦੀ ਲਾਣੇਦਾਰ ਨੇ। ਕੋਈ ਨਹੀਂ, ਆਲਣ ਦੇ ਚਾਰੇ ਨੂੰ 40,000 ਦੀ ਝੋਟੀ ਵੇਚਦਾ ਫਿਰਦਾ, ਡੁੱਬ ਕੇ ਮਰਨਾ ਸ਼ਰਮ ਨਹੀਂ ਆਉਂਦੀ? ਨਾ ਭਾਈ, 70 ਤੋਂ ਘੱਟ ਨਹੀਂ ਮੈਂ ਦਿੰਦੀ। ਕਿਉਂ ਬਣ ਗਿਆ ਸੌਦਾ? ਨਾ ਵੀ ਲਾਣੇਦਾਰ, ਇਹ ਤਾਂ ਮੁੱਕਰ ਗਏ ਸੌਦੇ ਤੋਂ। ਕਿਉਂ ਨਾ, ਤੂੰ ਸਾਲਾ ਲੱਗਦਾ ਝੋਟੀ ਵੇਚਣ ਦਾ, ਇੰਨੀ ਰਵੇ ਦੀ ਝੋਟੀ ਜਿਹੜੀ ਘੱਟ ਪੈਸਿਆਂ 'ਚ ਵੇਚਣ ਲੱਗਾ ਮੇਰੇ ਪਿਓ ਦੀ ਨਿਸ਼ਾਨੀ। ਕਿਉਂ ਨਾ ਸ਼ਰਮ ਕਰ, ਨਿਸ਼ਾਨੀ ਮੈਂ ਨਹੀਂ ਹੈਗਾ, ਹੈ ਤੇਰੇ ਪਿਓ ਨੇ ਸੇੜਾ ਨਹੀਂ ਮੇਰੇ ਨਾਲ, ਤੈਨੂੰ ਘਰ ਦਾ ਜੀ ਨਹੀਂ ਹੈਗਾ ਮੈਂ। ਨਾ ਤੇਰੇ ਵਰਗਾ ਦਾਰੂ ਪੀ ਕੇ ਅੱਜ ਝੋਟੀ ਵੇਚਦਾ, ਕੱਲ੍ਹ ਜ਼ਮੀਨਾਂ ਵੇਚੂੰਗਾ, ਸਾਡੇ ਹੱਥ 'ਚ ਆ ਰਿਹਾ ਠੂਠਾ ਫੜਾ ਦੀ ਲੰਗੜਿਆ। ਨਹੀਂ ਪਹਿਲਾਂ ਕਿੰਨੇ ਕੁ ਜ਼ਮੀਨਾਂ ਵੇਚਤੀਆਂ ਮੈਂ, ਹੈ ਜੇ ਜ਼ਮੀਨਾਂ ਵੇਚਣਾ ਹੁੰਦਾ ਉਹਦੇ ਤੱਕ ਨਹੀਂ ਪਹੁੰਚਦੇ ਤੁਸੀਂ, ਉਹਦੇ ਤੱਕ ਹੈ ਪਹੁੰਚਦੇ ਤੱਕ ਜ਼ਮੀਨਾਂ ਬਣਾਈਆਂ ਨੇ, ਫਿਰ ਫਸਲ ਹੋਣ ਲੱਗੀ ਹੈ। ਫਸਲ ਹੋਣ ਲੱਗੀ ਇਹ ਗੱਲਾਂ, ਨਾਲੇ ਤੇਰੀ ਮਾਂ ਦਾ ਸਿਰ 40,000 ਦੀ ਝੋਟੀ ਆ ਮੇਰੀ। ਉਹ ਬਈ ਲਾਣੇਦਾਰਾ ਦੇਖ, ਤੁਸੀਂ ਆਪਦੀ ਲੜਾਈ ਨਾ ਲੜੋ, ਮੈਂ ਤਾਂ ਜਦੋਂ ਠੀਕ ਲੱਗਿਆ ਫੇਰ ਆਜੂਗਾ ਝੋਟੀ ਲੈਣ ਤੁਹਾਡੀ। ਨਾ ਮੈਨੂੰ ਐਂ ਦੱਸ ਨੀ, 40,000 ਦੀ ਝੋਟੀ ਕਿਹਨੇ ਕਿਹਾ? ਤੇਰਾ ਲੱਗਦਾ ਵਪਾਰੀ ਭੌਂਕ ਕੇ ਗਿਆ ਤੇਰੇ ਸਾਹਮਣੇ। ਖਸਮੇ ਵੀ ਉਂਗਲ ਲਾ ਗਿਆ, ਮੈਂ ਤਾਂ ਮੇਰੇ ਸਾਲਕਣੀ ਨੇ 50,000 ਦੀ ਕਿਹਾ ਤੈਨੂੰ। 50,000 ਦੀ ਕਿਹਾ ਸੀ ਨਾ? 50,000 ਦੀ ਮੇਰੀ ਝੋਟੀ, ਇੰਨੀ ਰਵੇ ਦੀ ਝੋਟੀ ਮੈਂ 70 ਤੋਂ ਘੱਟ ਨਹੀਂ ਦਿੰਦੀ। 70 ਨਾ ਕਿਤੇ ਲੱਖ ਦੇ ਵਿਕਦੇ, ਬੁੱਢੀ ਖੁੱਡ ਝੋਟੀ ਹੋਈ ਖੜੀ ਤੁਹਾਡੀ। ਹੋਰ ਬੁੱਢੀ ਹੋ ਖੜੀ ਆ, ਡੱਬ ਕੇ ਮਰਨਾ। ਤੂੰ ਮਰ ਜਾ, ਉਹ ਬਹਿ ਜਾ, ਉਹ ਬਹਿ ਜਾ, ਜਾ ਕੇ ਉੱਧਰ ਲੰਗੜਿਆ, ਮੇਰੇ ਕੋਲੋਂ ਸਿਰ ਨਾ ਪੜਾ ਲਈ, ਆਪਣਾ ਸਿਰ ਖੋਲ ਲੰਗੜੇ ਨੂੰ ਫੇਰੇ ਦੇਣਾ ਸੀ ਫਿਰ ਉਹਦੇ, ਹੈ ਜਦੋਂ ਵਿਆਹ ਕੇ ਆਈ ਦੀ ਉਦੋਂ ਦੀ ਇਹਨਾਂ ਦੀ ਮੱਲਾ ਖੜਾ ਮੈਂ ਵੀ ਲੰਗ ਮਾਰਦਾ ਮੈਂ। ਤੂੰ ਹੋਰ ਨਾ ਖਾ ਲੇ ਕੁਛ ਯਾਰਾ, ਖਸਮ ਦੀ ਜੱਡਾ ਮੂੰਹ ਹੈ ਉੱਡੀ ਗੱਲਾਂ, ਜੋਦੀ ਮਸਾਂ ਸਮਾਨ ਬਣਾ ਦੀ ਤੜਕੇ ਦੀ ਲੱਗਿਆ ਕਚਰ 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 ਕਰਨ। ਤੂੰ ਕਰਦਾ ਨੀ ਕਚਰ ਕਚਰ, ਭੈਣ ਗੜਤੀ ਸਾਰੇ ਸਮਾਨ ਦੀ ਲੱਗਾ ਆ ਮੂਤ ਦਿਵਾਲੇ ਮੂਤ ਬਣਾਉਣ ਤੇ, ਟਿਕਦੀਆਂ ਕੀ ਪਾਵਾਂ ਬੱਕਲੀਆਂ, ਅੜਦੀ ਨੀ ਸਾਰਾ ਦਿਨ ਚਬਰ ਚਬਰ ਬੋਲਣੋ। ਟਿਕਦੀ ਕਹਿੰਨੀ ਆ ਵੀ ਖਾਖੀ ਗੋਲੀ ਲਿਆ ਦੇ, ਟੱਟੀਆਂ ਦੀ ਟੱਟੀਆਂ ਲੱਗੀਆਂ ਆ। ਚੂਹੇ ਮਾਰ ਗੋਲੀਆਂ ਖਾ ਲੈ, ਚੂਹੇ ਮਾਰ ਉਹ ਚ ਪਈਆਂ ਨੇ ਢੋਲ ਚ, ਉਹ ਨੀ ਸਵੇਰ ਦੀ ਕਣਕ ਵਾਲੀਆਂ ਖਾ ਲੈ, ਪਰ ਆ ਪੈਂਡਾ ਛੁੱਟ ਜੂ ਮੇਰਾ, ਸੁੱਖ ਦਾ ਸਾਹ ਆਜੂਗਾ। ਹਾਏ ਹਾਏ ਓਏ, ਦੇਖਾਂ ਭਲਾ ਜੇ ਸਮਾਨ ਜਾ ਬਣ ਜੂਗਾ ਹੁਣ, ਉਹਦਾ ਜੇ ਚੱਲੂਗੀ ਭੱਠੀ, ਦੇਖਾਂ ਭੈਣ ਗੜਤੀ ਸਾਰੇ ਸਮਾਨ ਦੀ। ਨਾ ਪਾਣੀ ਲਿਆ ਦੀ ਫਰੀਦ ਮੈਨੂੰ, ਤੁਹਾਨੂੰ ਕੀ? ਮੈਂ ਮਰਾਂ ਚਾਹੇ ਜੀਵਾਂ, ਤੁਸੀਂ ਆਪ ਦੇ ਨਜ਼ਾਰੇ ਲਓ।
ਨਾਲੇ ਤੁਸੀਂ ਲੇਟ ਹੋ ਗਏ 12 ਵਜੇ ਦੇ ਚੱਲੇ 3 ਵਜੇ ਆਤੇ ਮੰਮੀ ਤੁਹਾਨੂੰ ਕੀ ਦੱਸਾਂ ਆਂਦੇ ਆਂਦੇ ਮੇਰਾ ਤਾਂ ਦਰਦ ਹੋਣ ਲੱਗ ਗਿਆ ਫਿਰ ਬੱਬੂ ਮੈਨੂੰ ਦਵਾਈ ਦਿਵਾਉਣ ਲੱਗ ਗਿਆ ਸੀ ਸਨਾਮ ਬਹੁਤ ਜ਼ਿਆਦਾ ਦਰਦ ਹੋਈ ਜਾਂਦਾ ਨਾ ਪੇਕੀ ਤਾਂ ਦਰੀਆਂ ਖੇਸੀਆਂ ਧੋਣ ਡਈ ਸੀ ਜਦੋਂ ਫੋਨ ਕੀਤਾ ਸੀ ਤੇਰੇ ਪਿਓ ਨੇ ਹੁਣ ਤੇਰੇ ਛਾਜਲੀ ਵੜਦੀ ਦੇ ਦਰਦ ਹੋਣ ਲੱਗ ਗਿਆ ਫਿਰ ਮੰਮੀ ਇਸ 'ਚ ਮੇਰਾ ਦੱਸ ਕੀ ਕਸੂਰ ਆ ਹੁਣ ਦਰਦ ਦਾ ਕੀ ਪਤਾ ਕਦੋਂ ਉੱਠ ਜੇ ਉੱਥੇ ਨਹੀਂ ਹੋਇਆ ਆਂਦੇ ਆਂਦੇ ਹੋਣ ਲੱਗ ਗਿਆ ਕੁਝ ਨਹੀਂ ਦਰਦ ਦੁਰਦ ਲਿਆ ਤੇਲ ਦੀ ਸ਼ੀਸ਼ੀ ਮੈਂ ਤੇਰਾ ਢਿੱਡ ਮਲਦਾ ਮੰਮੀ ਮੇਰਾ ਤਾਂ ਬਹੁਤ ਦਰਦ ਹੁੰਦਾ ਮੈਨੂੰ ਤਾਂ ਦਵਾਈ ਦਵਾ ਦਿਓ ਕਿਸੇ ਤੋਂ ਨਹੀਂ ਲਿਆ ਮੈਂ ਕਿੱਥੇ ਨਿਆਣੇ ਨਹੀਂ ਜੰਮੇ ਲਿਆ ਫੜਾ ਤੇਲ ਉਹ ਮੇਰਾ ਸਾਲਾ ਪੁੱਠ ਪੈਰ ਆਇਆ ਸੀ ਇਹ ਚੋਦ ਨੇ ਸਾਰੇ ਸਮਾਨ ਦੀ ਅਸੀਂ ਤੈਸੀ ਮਾਰਤੀ ਨਾ ਮੇਰਾ ਸਾਲਾ ਕਹਿੰਦਾ ਮੈਂ ਇਸ ਲੈ ਕੇ ਗਿਆ ਚੋਦੇ ਨਾਲ ਦਾਰੂ ਕੱਢਣ ਦਿੱਤੀ ਚੱਲ ਪਾ ਚੱਲ ਪਾ ਸ਼ੁਕਰ ਹੈ ਦੇਖਾਂ ਪਾਣੀ ਠੰਡਾ ਪਾਣੀ ਤਾਂ ਠੰਡਾ ਮੇਰਾ ਸਾਲ ਕਹਿੰਦਾ ਝੁੱਗਾ ਜਿਹਾ ਵੀ ਲਾਉਣ ਦੇ ਚੋਦੇ ਲੈ ਲੈ ਰੱਖ ਦਿੰਦੇ ਨੇ ਪਾਉਂਦੇ ਹੀ ਨਹੀਂ ਫਿਰ ਲੈ ਮਨਾ ਇਹਨੇ ਹੌਲੀ ਹੌਲੀ ਅੱਗ ਜੀ ਭਖੂਗੀ ਮੈਂ ਇਹਨੇ ਚਾਰ ਕੁ ਬੋਤਲਾਂ ਨਾ ਫੜ ਲਿਆ ਮੈਂ ਕਬਾੜੀਏ ਦਿਓ ਲੈ ਆਉਂਦੇ ਨੂੰ ਬੋਤਲ ਨਿਕਲ ਜੂ ਇਹਨੇ ਮੈਂ ਕਰਦਾ ਇਹਨੇ ਬੋਤਲ ਦਾ ਇੰਤਜ਼ਾਮ ਬੋਤਲਾਂ ਦਾ ਸਾਈਕਲ ਦੇਖਾਂ ਕਿੱਥੇ ਪਿਆ ਉਹ ਖੜਾ ਹੁਣ ਹੋ ਜੂ ਸਾਰਾ ਠੀਕ ਦਰਦ ਹੁੰਦਾ ਉੱਥੇ ਨਾ ਅਸੀਂ ਨਿਆਣੇ ਨਹੀਂ ਜੰਮੇ ਮੇਰੇ ਮਾੜਾ ਜਿਹਾ ਦਰਦ ਹੁੰਦਾ ਸੀ ਮੇਰੀ ਸੱਸ ਮਲ ਮਲ ਕੇ ਮੈਨੂੰ ਠੀਕ ਕਰ ਦਿੰਦੀ ਸੀ ਚੁੱਪ ਕਰਨੀ ਮੰਮੀ ਲੈ ਕੇ ਆਈ ਆ ਮੇਰੀ ਸੱਸ ਐਂ ਮਲ ਮਲ ਕੇ ਮੈਨੂੰ ਠੀਕ ਕਰ ਦਿੰਦੀ ਹੁੰਦੀ ਸੀ ਮੈਂ ਕਿਤੇ ਨਿਆਣੇ ਨਹੀਂ ਜੰਮੇ ਕੀ ਹੋ ਗਿਆ ਕੀ ਰੋਲਾ ਪਿਆ ਆ ਕੀ ਕਰੀ ਜਾਂਦੀ ਆ ਬੀਬੀ ਤੂੰ ਮੇਰੇ ਦਰਦ ਹੋ ਰਿਹਾ ਪੇਟ ਵਿੱਚ ਓ ਇਹਦੇ ਰਸੌਲੀਆਂ ਨਹੀਂ ਗਏ ਕਿਉਂ ਇਹਦਾ ਢਿੱਡ ਮਲੀ ਜਾਂਦੀਆਂ ਹੋਰ ਕੋਈ ਨਾਰ ਦੱਬ ਕੇ ਜਾ ਜਾਂਦੀ ਕਰੇਗੀ ਉਹ ਕੋਈ ਰਸੌਲੀਆਂ ਰਸੌਲੀਆਂ ਨਹੀਂ ਪੇਟ 'ਚ ਹਵਾ ਭਰੀ ਹੋਈ ਨੇ ਤੈਨੂੰ ਜ਼ਿਆਦਾ ਪਤਾ ਮੈਨੂੰ ਆਪ ਹੀ ਪਤਾ ਹੈ ਬੁੜੀਆਂ ਦੇ ਦੁੱਖ ਦਾ ਬਥੇਰਾ ਆਹੋ ਤੈਨੂੰ ਪਤਾ ਵੱਡੀ ਆਈ ਆ ਬਿਰਜਵਾਲਾ ਹੋਰ ਮੇਰਾ ਕੋਈ ਜਾ ਜਾਂਦੀ ਕਰਦੀ ਕੋਈ ਨਾਰ ਦੱਬ ਕੇ ਹੋਰ ਜਾ ਜਾਂਦੀ ਕਰ ਦੂੰ ਉੱਥੇ ਹੁਣ ਤੈਨੂੰ ਦਵਾਈ ਦਵਾ ਕੇ ਲਿਆਤੀ ਆ ਮੈਂ ਸੁਨਾਮ ਤੋਂ ਉਹ ਕੁਰਕਰੇ ਮੈਗੀਆਂ ਖਾਂਦੀ ਨਹੀਂ ਹਰਦੀ ਤਾਂ ਹਵਾ ਭਰੀ ਹੋਈ ਏ ਰਸੌਲੀਆਂ ਨੇ ਡਾਕਟਰ ਕਹਿੰਦਾ ਇਹਦਾ ਇਲਾਜ ਕਰਾਉਣਾ ਪਊਗਾ ਕੋਈ ਰਸੌਲੀਆਂ ਨਹੀਂ ਕਾਕਾ ਤੈਨੂੰ ਬੜਾ ਪਤਾ ਕਰ ਰਸੌਲੀਆਂ ਨਹੀਂ ਡਾਕਟਰ ਹੋਈਆਂ ਦਾ ਜਿਹੜਾ ਪੜਿਆ ਹੋਇਆ ਗਾ ਉਹ ਤਾਂ ਉਹੀ ਤੁਰਿਆ ਫਿਰਦਾ ਤੁਸੀਂ ਡਾਕਟਰਾਂ ਨੂੰ ਪੈਸੇ ਖਵਾਈ ਚਲੋ ਖਵਾਈ ਚਲੋ ਆ ਜਾ ਬਰਬਾਦੀ ਪਾ ਦੋ ਤੂੰ ਉੱਠ ਪ੍ਰੀਤ ਆ ਉਹੀ ਮਰੀ ਜਾਂਦੇ ਢਿੱਡ ਵੱਡੀ ਮਲਦੀ ਆ ਇਹ ਇਹਨਾਂ ਦੀਆਂ ਗੱਲਾਂ ਜਾਇਆ ਕਰ ਮਾਰ ਕੇ ਧਰ ਦੂ ਤੈਨੂੰ ਹੋਰ ਸਿਆਪਾ ਖੜਾ ਹੋਊਗਾ ਹੋਰ ਕੋਈ ਦੱਬ ਦੇਗੀ ਨਾੜ ਪਿੱਤੇ ਦੀ ਚੱਲ ਉੱਠ ਇੱਧਰ ਆ ਦਵਾਈ ਦੇ ਤੈਨੂੰ ਦਵਾਈ ਆ ਹੁਣ ਗੋਲੀ ਆ ਥੋੜਾ ਥੋੜਾ ਅਸਰ ਕਰੂਗੀ ਉਹਦੀ ਹਟਦੀ ਨਹੀਂ ਹੁੰਦੀ ਉਹਦੇ ਲਵੇ ਪੱਗ ਜੂਗੀ ਪਤਾ ਨਹੀਂ ਕੀ ਹੋਇਆ ਲੈ ਦੱਸ ਹੈ ਮੇਰੀ ਨਹੂੰ ਆ ਮੈਨੂੰ ਨਹੀਂ ਪਤਾ ਸਾਰਾ ਦਿਨ ਚਵੜ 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 ਖਾਂਦੀ ਰਹਿੰਦੀ ਹੈ ਦਰਦ ਨਹੀਂ ਹੋਣਾ ਤੇ ਹੋਰ ਕੀ ਹੋਣਾ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧ ਹੈ ਮਰ ਜਾਣੇ ਨੇ ਫੇਰ ਮਚਾ ਰੱਖੀ ਅੱਗ ਇਹ ਲਾਓ ਇੱਥੇ ਤੂੜੀ ਨੂੰ ਅੱਗ ਪਹਿਲਾਂ ਤਾਂ ਇਹਨੂੰ ਸੂਤ ਕਰਾਂ ਵੀ ਕਰਨੀਆਂ ਸੌਖੀਆਂ ਨੇ ਭਰਨੀਆਂ ਬੜੀਆਂ ਔਖੀਆਂ ਨੇ ਵੀ ਥਾਣਿਆਂ 'ਚ ਕਿਵੇਂ ਨਿਬੜੀ ਦਾ ਜਲ ਜਾਣੀ ਜੋਗਾ ਮੂਤ 'ਚ ਚੁੱਲ੍ਹਾ ਰੱਖਿਆ ਹੋਇਆ ਪਸ਼ੂਆਂ ਦੇ 'ਚ ਲੈ ਨਹੀਂ ਸਰਜੀਤ ਕੋਰੇ ਮੈਂ ਤਾਂ ਆਪਣਾ ਕਰ ਦਿੱਤਾ ਕੰਮ ਹੁਣ ਹਾਏ ਹਾਏ
ਲੈ ਵੀ ਮਾਣਾ ਦੋ ਮਿਲ ਗਈਆਂ ਪੀਪੀਆਂ ਇੱਕ ਮਿਲ ਗਈ ਬੋਤਲ ਇੱਕ ਪੀਪੀ ਖੇਤ ਰੱਖ ਦੂੰਗਾ ਇੱਕ ਰੱਖੂੰਗਾ ਘਰੇ ਨਾਲੇ ਬਾਬੇ ਦੀ ਬੋਤਲ ਚੜ੍ਹ ਜਾਊ ਮੈਂ ਕਹਿੰਦਾ ਧੂੰਆਂ ਜਿਹਾ ਨਿਕਲਦੇ ਨੇ ਅੱਗ ਤਾਂ ਭੱਗ ਗਈ ਹੋਏ ਭਰ ਗਈ ਹੋ ਬੋਤਲ ਤਾਂ ਨਾ ਆਏ ਹਾਏ ਨਜ਼ਾਰੇ ਆ ਜੂਗਾ ਅੱਜ ਤਾਂ ਵੀ ਭੈਣ ਦੀ ਥੋਡੀ ਦੀ ਹੋਏ ਤਾਂ ਮੇਰੇ ਸਾਲਕਣੀ ਦੀ ਜਮੀ ਜੱਗੋ ਤੇਰਵੀਂ ਹੋ ਗਈ ਹੋਏ ਚੋ ਦਾ ਰੜਾ ਮੈਦਾਨ ਬਣਿਆ ਪਿਆ ਭੈਣ ਨਾਲ ਲੈ ਲਾ ਨਾਂਦੇ ਦੀ ਨਾਲ ਕਿਹਦੀ ਗੜੀ ਗਈ ਹੈ ਰਾ ਸਾਲਕਣਾ ਮੈਂ ਤਾਂ ਤੜਕੇ 5 ਵਜੇ ਦਾ ਲੱਗ ਰਿਹਾ ਕੰਮ ਕਰਨ ਇਹੋ ਜਿਹਾ ਦੇ ਮੇਰਾ ਸਾਲਕਣਾ ਸੱਪ ਜਾ ਇਕੱਲੀ ਰਹਿ ਗਿਆ ਯਾਰ ਤੋਪੀ ਚਾਰ ਨਿਕਲੇ ਤੇ ਭੈਣ ਦੀ ਡਾਂਗ ਇਹਨਾਂ ਦੀਦੀ ਜੇ ਉਈ ਪਰਾਉਣਾ ਮਾੜਾ ਲੱਗਦਾ ਉਈ ਆਨੰਦ ਦੇ ਦਿਓ ਨੀ ਸਰਜੀਤ ਨੀ ਸਰਜੀਤ ਘਰੇ ਹੋ ਅਮਾ ਪ੍ਰੋਜੈਕਟ ਜਿਹਾ ਲਾ ਕੇ ਕਹਿੰਦੇ ਕਿੱਧਰ ਗਿਆ ਨੀ ਕਿਹੜਾ ਪ੍ਰੋਜੈਕਟ ਆ ਤੜਕੇ ਦਾ ਤਾਂ ਲਾ ਰੱਖਿਆ ਮੈਂ ਸਣੇ ਤੇ ਮੈਂ ਰੂੜੀ ਤੇ ਡੋਲਤਾ ਕਿਉਂ ਤੜਕੇ ਦਾ ਮੈਂ ਸਣੇ ਨਾਸੀ ਤੂੰ ਆਚਾਰ ਰੱਖਿਆ ਸੀ ਮੈਂ ਮਾਰਿਆ ਭਗਾ ਕੇ ਟਪਾਤਾ ਕੰਧ ਤੇਰੀ ਉਹ ਭੈਣ ਨੂੰ ਤੇਰੀ ਨੂੰ ਨਾ 50 ਵਾਰ ਕਿਹਾ ਗੁਰੂ ਵਾਲਾ ਬਣ ਜਾ ਚੱਲ ਤੜਕੇ ਤੈਨੂੰ ਸ਼ਬਦ ਨਾਮ ਦਵਾ ਲਿਆ ਮਾਂ ਤੇਰੀ ਦੀ ਨਾਮ ਸ਼ਬਦ ਤਾਂ ਲਵਾਂਗੇ ਆਪਾਂ ਫੇਰ ਹਾਂ ਮਤਲਬ ਤਾਂ ਮੈਂ ਤੇਰੇ ਨਾਲ ਹਿਸਾਬ ਕਿਤਾਬ ਕਰ ਲਾਂ ਮੈਂ ਤਾਂ ਮੇਰੇ ਸਾਲਕ ਨਹੀਂ ਤੜਕੇ 5 ਵਜੇ ਦਾ ਲੱਗ ਰਿਹਾ ਮੱਥਾ ਮਾਰਨ ਸ਼ਰਮ ਕਰ ਲਾ ਚੋਰਿਆ ਸ਼ਰਮ ਕਰ ਲਾ ਲੰਗੜਿਆ ਮੈਨੂੰ ਮਾਰੇਗਾ ਤੈਨੂੰ ਪਤਾ ਹੈਗਾ ਮੇਰੀਆਂ ਬੱਖੀਆਂ ਖਾਣੀਆਂ ਤੂੰ ਡਾਂਗਾ ਕਰਦਾ ਅਗਲਾ ਪੀਂਦਾ ਮੂੰਹ ਤੇ ਪੀ ਜਾਣ ਦੇ ਮੈਂ ਤਾਂ ਕਹਿੰਦੀ ਇਹਦੇ ਚੋਰੀ ਦੀ ਜਾਨ ਬਚ ਜਵੇ ਬਜੀ ਪਿਆ ਜਾਨ 70 ਸਾਲਾਂ ਦਾ ਤਾਂ ਹੋ ਗਿਆ ਮੂਤ ਪੀਂਦਾ ਹਾਂ ਪਤਾ ਨਹੀਂ ਕੀ ਕਰੰਟ ਲੱਗ ਗਿਆ ਮੇਰੇ ਸਾਲੇ ਦਾ ਚੋਰਾ ਸ਼ਰਮ ਨਹੀਂ ਕਰਦਾ ਬੈਠੀ ਰਹਿ ਜੇ ਡੋਲਿਆ ਇਹੋ ਜਿਹੀ ਕਟੂ ਨੂੰ ਸਾਹਮਣੇ ਮੈਨੂੰ ਕੱਟਦਾ ਨੂੰ ਸਾਹਮਣੇ ਵੀ ਕੱਟਦਾ 10ਵੀਂ ਵਾਰ ਕੁੱਟ ਦਿੱਤਾ ਚੋਰਿਆ ਤੇਰਾ ਬੇੜਾ ਬਹਿ ਜੇ ਅਗਲਾ ਕੱਢਦਾ ਅਗਲਾ ਪੀਂਦਾ ਕੋਈ ਨਹੀਂ ਦੱਸ ਦੀ ਇਹਨੂੰ ਮੈਂ ਲੰਗੜੇ ਨੂੰ ਮਰ ਜਾ ਨਹੀਂ ਜੋਗਾ ਮੇੜੀ ਬੈਠਣੀ ਵਾਲਾ ਜਦੋਂ ਦੇਖਦਾ ਹੱਡ ਸੇਕ ਦਿੰਦਾ ਕਦੀ ਫੋੜੇ ਨਾ ਕਦੀ ਥਾਪੜੀ ਨਾ ਦੱਸਦੀ ਹੁਣ ਵੇ ਜਵਾਕ ਮੈਂ ਤੁਹਾਡੇ ਚੱਲੀ ਨਾਨਕੀ ਮੈਂ ਸਰੀਆਂ ਧਾਰਾ ਕੱਢ ਲਿਓ ਨੂੰ ਚਬਾਉਣੀ ਛੋਲੇ ਦੱਸਦੀ ਇਹਨੂੰ ਲੰਗੜੇ ਨੂੰ ਹੁਣ ਮੇਰੀ ਕਾਹਨੂੰ ਲੋੜ ਆ ਹੁਣ ਨੂੰ ਆ ਗਈ ਘਰ ਹੁਣ ਉਹ ਆ ਗਈ ਕੋਈ ਨਹੀਂ ਜਾਨੀ ਚੌਂਕੀ ਕਟਾਉਣੀ ਇਹਦੇ ਚਿੱਤੜ ਬੇੜੀ ਬੈਠੀ ਵਾਲਿਆ ਲੈ ਲਾ ਨਜ਼ਾਰੇ ਹੁਣ ਮੈਂ ਚੱਲੀ ਹਾਂ ਤੇਰੀ ਭੈਣ ਦੀ ਤੇਰੀ ਦੀ ਤੂੰ ਐਵੇਂ ਜਾਂਦੀ ਭੈਣ ਨੂੰ ਖਾਸਮ ਦੀ ਤੜਕੀ ਦੀ ਲੱਗੀ ਆ ਬੁੱਕਣ ਹੁਣ ਆਊ ਨਜ਼ਾਰਾ।